ਜਿੱਥੇ ਬੰਦਾ ਸਿੰਘ ਬਹਾਦਰ ਦਾ ਵਜ਼ੀਰ ਖਾਨ ਨਾਲ ਟਾਕਰਾ ਹੋਇਆ ਉਸ ਮੈਦਾਨ ਦਾ ਨਾਂ ਚੱਪੜਚਿੜੀ ਮੈਦਾਨ ਹੈ ਅਤੇ ਉਸ ਸਥਾਨ 'ਤੇ ਜੋ ਸਿੰਘਾਂ ਦੀ ਜਿੱਤ ਦਾ ਨਿਸ਼ਾਨ ਹੈ ਉਸਦਾ ਨਾਂ ਗੁਰਦੁਆਰਾ ਸ਼ਹੀਦ ਗੰਜ ਮੈਦਾਨ ਚੱਪੜਚਿੜੀ ਹੈ। ਇਹ ਗੁਰਦੁਆਰਾ ਲਾਂਡਰਾ ਖਰੜ ਸੜਕ 'ਤੇ 2 ਕੁ ਕਿਲੋਮੀਟਰ ਹਟਾਵਾ ਸਥਿਤ ਹੈ ਅਤੇ ਅਜੇ ਬਣ ਰਿਹਾ ਹੈ। ਇਸੇ ਜੰਡ ਨਾਲ ਅੱਜ ਤੋਂ ਲਗਭਗ 300 ਸਾਲ ਪਹਿਲਾਂ ਬੰਦਾ ਸਿੰਘ ਬਹਾਦਰ ਨੇ ਪਾਪੀ ਵਜ਼ੀਰ ਖਾਨ ਦੀ ਲੋਥ 12-13 ਮਈ 1710 ਦੀ ਰਾਤ ਨੂੰ ਟੰਗ ਕੇ ਰੱਖੀ ਸੀ। ਅਗਲੇ ਦਿਨ 13 ਮਈ ਨੂੰ ਸਰਹੰਦ ਨੂੰ ਕੂਚ ਕਰਨ ਵੇਲੇ ਇਸ ਲੋਥ ਨੂੰ ਬਲਦਾਂ ਮਗਰ ਬੰਨ ਕੇ ਘਸੀੜਦੇ ਗਏ ਸਨ। ਲੋਕ ਸਤਿਕਾਰ ਵਜੋਂ ਇਸ ਜੰਡ ਦੀਆਂ ਸੁੱਕੀਆਂ ਟਾਹਣੀਆਂ ਲੈ ਜਾਂਦੇ ਹਨ। ਇਹ ਗੁਰਦੁਆਰਾ 2 ਪਿੰਡਾਂ ਦੇ ਵਿੱਚ ਚਾਲੇ ਹੈ। ਇੱਕ ਪਿੰਡ ਦਾ ਨਾਂ ਚੱਪੜਚਿੜੀ ਖੁਰਦ ਛੋਟਾ ਅਤੇ ਦੂਜਾ ਦਾ ਨਾਂ ਚੱਪੜਚਿੜੀ ਕਲਾ ਵੱਡਾ ਹੈ। 40 ਫੁੱਟ ਉੱਚਾ ਟਿੱਬਾ ਜਿਸ 'ਤੇ ਬੈਠ ਕੇ ਬੰਦਾ ਸਿੰਘ ਬਹਾਦਰ ਨੇ ਜੰਗ ਦੀ ਨਿਗਰਾਨੀ ਕੀਤੀ। ਜਦੋਂ ਵਜ਼ੀਰ ਖਾਨ ਨੂੰ ਸੂਹ ਮਿਲੀ ਕਿ ਬੰਦਾ ਸਿੰਘ ਬਹਾਦਰ ਸਮਾਣਾ ਸਡੋਰਾ ਛੱਤ ਅਤੇ ਬਨੂੜ ਆਦਿ ਨੂੰ ਜਿੱਤਦਾ ਹੋਇਆ ਸਰਹੰਦ ਵੱਲ ਵੱਧ ਰਿਹਾ ਸੀ ਤਾਂ ਉਸਨੂੰ ਹੱਥਾਂ ਪੈਰਾਂ ਦੀ ਪੈ ਗਈ। ਉਸਨੇ ਤੋਪਾਂ ਹਾਥੀ ਅਤੇ ਫੌਜਾਂ ਲਈ ਆਪਣੇ ਤੁਰਕ ਸਰਦਾਰਾਂ ਨੂੰ ਪੱਤਰ ਭੇਜਿਆ। ਉਸਨੇ ਪੂਰਾ ਪ੍ਰਬੰਧ ਕੀਤਾ ਕਿ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਹੋਰਾਂ ਸਿੰਘਾਂ ਨਾ ਰਲ ਸਕਣ। ਮਲੇਰਕੋਟਲਾ ਦੇ ਨਵਾਬ ਸ਼ੇਰ ਮੁਹੰਮਦ ਖਾਂ ਦੀ ਡਿਊਟੀ ਲਾਈ ਕਿ ਉਹ ਆਪਣੀ ਫੌਜ ਨਾਲ ਮਾਝੇ ਦੇ ਸਿੰਘਾਂ ਨੂੰ ਬੰਦਾ ਸਿੰਘ ਬਹਾਦਰ ਨਾਲ ਮਿਲਣ ਤੋਂ ਰੋਕੇ। ਮਾਝੇ ਦੇ ਸਿੰਘ ਬਚਦੇ ਬਚਾਉਂਦੇ ਛੁਪਦੇ ਛੁਪਾਉਂਦੇ ਕੀਰਤਪੁਰ ਸਾਹਿਬ ਵੱਲ ਪਾਸੇ ਇਕੱਠੇ ਹੋ ਗਏ। ਮਾਝੇ ਦੇ ਸਿੰਘਾਂ ਨੇ ਸ਼ੇਰ ਮੁਹੰਮਦ ਖਾਂ ਦੇ ਸਾਥੀ ਰੋਪੜ ਵਿਖੇ 2 ਦਿਨ ਦੀ ਲੜਾਈ ਵਿੱਚ ਮਾਰ ਦਿੱਤੇ ਅਤੇ ਜ਼ਖਮੀ ਹੋਇਆ ਨਵਾਬ ਆਪਣੀ ਰਹਿੰਦੀ ਫੌਜ ਸਮੇਤ ਮਲੇਰਕੋਟਲਾ ਭੱਜ ਗਿਆ। ਸਿੰਘ ਬੰਦਾ ਸਿੰਘ ਬਹਾਦਰ ਨਾਲ ਆ ਰਲੇ 21 ਮਈ 1710 ਨੂੰ ਚੱਪੜਚਿੜੀ ਦੇ ਮੈਦਾਨ ਵਿੱਚ ਵਜ਼ੀਰ ਖਾਂ ਅਤੇ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਆਮੋ ਸਾਹਮਣੇ ਖੜੀਆਂ ਸਨ। ਬੰਦਾ ਸਿੰਘ ਬਹਾਦਰ ਇੱਕ 35-40 ਫੁੱਟ ਉੱਚੇ ਟਿੱਬੇ 'ਤੇ ਚੜ੍ਹ ਕੇ ਬੈਠਾ ਸੀ ਤਾਂ ਕਿ ਸਭ ਕੁਝ ਨਿਗਾਹ ਰੱਖ ਸਕੇ। ਬੰਦਾ ਸਿੰਘ ਬਹਾਦਰ ਕੋਲ 40,000 ਦੇ ਲਗਭਗ ਸਿੰਘਾਂ ਦੀ ਫੌਜ ਦੀ ਜਦਕਿ ਵਜ਼ੀਰ ਖਾਂ ਕੋਲ 20,000 ਸੀ। ਵਜ਼ੀਰ ਖਾਂ ਕੋਲ ਹਾਥੀ ਤੋਪਾਂ ਅਤੇ ਜੰਗਲੀ ਹੋਰ ਸਮਾਨ ਸੀ। ਬੰਦਾ ਸਿੰਘ ਬਹਾਦਰ ਕੋਲ ਨਾ ਕੋਈ ਤੋਪ, ਨਾ ਹਾਥੀ ਅਤੇ ਨਾ ਹੀ ਪੂਰੀ ਮਾਤਰਾ ਵਿੱਚ ਘੋੜੇ ਸਨ। ਸਿੰਘਾਂ ਦਾ ਸੰਕਲਪ ਦ੍ਰਿੜ ਸੀ ਕਿ ਜੰਗ ਜਿੱਤ ਕੇ ਸਰਪਾਈ ਹੋਈ ਸਰਹੰਦ ਨੂੰ ਮਿੱਟੀ ਵਿੱਚ ਮਿਲਾ ਦੇਣਾ ਹੈ। ਸਿੰਘਾਂ ਨੇ ਤੋਸੇ 'ਤੇ ਲਾਈ ਚੋਟ ਛੱਡੇ ਚਕਾਰੇ ਅਤੇ ਟੁੱਟੇ ਪਏ ਦੁਸ਼ਮਣ ਉੱਤੇ ਸਿੰਘਾਂ ਦੀ ਕਮਾਨ ਹੇਠ ਇੱਕ ਪਾਸੇ ਫਤਿਹ, ਦੂਜੇ ਪਾਸੇ ਬਾਜ ਸਿੰਘ, ਵਿਨੋਦ ਸਿੰਘ ਅਤੇ ਵਿਚਕਾਰ ਖੇਮ ਸਿੰਘ ਆਦਿ ਨਾਲ ਮਜੈਲ ਸਨ। ਵਜ਼ੀਰ ਖਾਂ ਦੀ ਸਭ ਤੋਂ ਅਗਲੀ ਕਤਾਰ ਵਿੱਚ ਤੋਪਾਂ ਅਤੇ ਸਭ ਤੋਂ ਪਿੱਛੇ ਕਤਾਰ ਵਿੱਚ ਹਾਥੀ ਸਨ। ਸੱਜੀ ਬਾਂਹ ਗਾਜੀ ਨਾਲ ਵਜ਼ੀਰ ਖਾਂ ਅਤੇ ਖੱਬੇ ਪਾਸੇ ਜੰਗ ਸ਼ੁਰੂ ਹੋ ਗਿਆ। ਤੋਪਾਂ ਚੱਲੀਆਂ, ਹੱਥ ਚੰਗਿਆੜੇ ਅਤੇ ਤੀਰ ਤਲਵਾਰਾਂ ਖੜਕੀਆਂ। ਗੰਢੇ ਖੱਤਰੀ ਨੇ ਥੋੜ੍ਹੇ ਚਿਰ ਬਾਅਦ ਆਪਣੇ ਨਾਲਦਿਆਂ ਨਾਲ ਭਾਜ ਪਾ ਲਈ। ਸਿੰਘ ਦੀ ਫੌਜ ਵਿੱਚ ਰਲੇ ਲੁਟੇਰੇ ਵੀ ਭੱਜ ਉੱਠੇ। ਬਾਜ ਸਿੰਘ ਘੋੜੇ ਉੱਤੇ ਸਵਾਰ ਹੋ ਕੇ ਟਿੱਬੀ 'ਤੇ ਬੰਦਾ ਸਿੰਘ ਬਹਾਦਰ ਕੋਲ ਗਿਆ ਅਤੇ ਦੱਸਿਆ ਕਿ ਬੰਦਾ ਸਿੰਘ ਬਹਾਦਰ ਬਿਨਾਂ ਸਿੱਖ ਫੌਜ ਦੇ ਪੈਰ ਉਖੜ ਚੁੱਕੇ ਸਨ। ਜੰਗ ਦਾ ਮੈਦਾਨ ਹੱਥੋਂ ਜਾਂਦਾ ਦਿਸਦਾ ਸੀ। ਬੰਦਾ ਸਿੰਘ ਬਹਾਦਰ ਘੋੜੇ ਉੱਤੇ ਪਲਾਕੀ ਮਾਰ ਕੇ ਸਤਿ ਸ਼੍ਰੀ ਅਕਾਲ ਦੇ ਜੈਕਾਰੇ ਛੱਡਦਾ ਝੱਟ ਜੰਗ ਮੈਦਾਨ ਵਿੱਚ ਪਹੁੰਚ ਗਿਆ।
ਸਿੰਘਾਂ ਵਿੱਚ ਨਵੀਂ ਰੂਹ ਆਈ। ਉਹ ਦੁਸ਼ਮਣ ਦੇ ਹਾਥੀ ਅਤੇ ਤੋਪਾਂ ਦੀ ਪਰਵਾਹ ਨਾ ਕਰਦਿਆਂ ਹੋਇਆਂ ਉਹਨਾਂ ਉੱਤੇ ਟੁੱਟ ਪਏ। ਦੁਪਹਿਰ ਬਾਅਦ ਸਿੰਘਾਂ ਦਾ ਪਾਸਾ ਭਾਰੀ ਹੋ ਗਿਆ। ਉਹਨਾਂ ਨੇ ਤੋਪਾਂ ਦੀ ਕਤਾਰ ਚੀਰ ਕੇ ਹਾਥੀਆਂ ਤੱਕ ਪਹੁੰਚ ਕੇ ਦੋ ਹਾਥੀ ਮਾਰ ਦਿੱਤੇ। ਹਾਥੀ ਚੰਗਿਆੜੀਆਂ ਮਾਰਦਿਆਂ ਨੱਠ ਉੱਠੇ। ਸ਼ੇਰ ਮੁਹੰਮਦ ਖਾਂ ਅਤੇ ਖਮਿਆਜ਼ਾ ਅਲੀ ਸਿੰਘਾਂ ਨੇ ਮਾਰ ਦਿੱਤੇ। ਵਜ਼ੀਰ ਖਾਂ ਬਾਜ ਸਿੰਘ ਦੇ ਟਾਕਰੇ 'ਤੇ ਆ ਗਿਆ। ਉਸਨੇ ਆਪਣੀ ਬਰਸ਼ੀ ਬਾਜ ਸਿੰਘ ਨੂੰ ਵਗਾ ਕੇ ਮਾਰੀ। ਬਾਜ ਸਿੰਘ ਨੇ ਉਹੀ ਬਰਸ਼ੀ ਬੋਝ ਕੇ ਉਸਦੇ ਘੋੜੇ ਦੇ ਮੱਥੇ ਮਾਰੀ। ਘੋੜਾ ਲਹੂ ਲੁਹਾਣ ਹੋ ਗਿਆ। ਵਜ਼ੀਰ ਖਾਂ ਨੇ ਤੀਰ ਮਾਰਿਆ ਜੋ ਬਾਜ ਸਿੰਘ ਦੀ ਬਾਹ 'ਤੇ ਵੱਜਾ। ਹੁਣ ਵਜ਼ੀਰ ਖਾਂ ਆਪਣੀ ਤਲਵਾਰ ਦੇ ਵਾਰ ਨਾਲ ਬਾਜ ਸਿੰਘ ਨੂੰ ਮਾਰ ਮੁਕਾਉਣ ਦੇ ਯਤਨ ਵਿੱਚ ਸੀ ਕਿ ਕੋਲ ਖਲੋਤੇ ਫਤਿਹ ਸਿੰਘ ਨੇ ਵਜ਼ੀਰ ਖਾਂ ਦੇ ਮੋਢੇ ਉੱਤੇ ਤਲਵਾਰ ਮਾਰ ਕੇ ਉਸ ਨੂੰ ਚੀਰ ਪਾ ਦਿੱਤਾ। ਅਜੇ ਉਹ ਸਹਿਕਦਾ ਹੀ ਸੀ। ਉਸ ਨੂੰ ਖਿੱਚ ਕੇ ਬੰਦਾ ਸਿੰਘ ਬਹਾਦਰ ਕੋਲ ਲੈ ਗਏ। ਜਿਸ ਨੇ ਉਸਨੂੰ ਇੱਕ ਝੰਡ ਨਾਲ ਪੁੱਠਾ ਟੰਗ ਦਿੱਤਾ। ਮੁਗਲ ਫੌਜ ਜਾਨ ਬਚਾਉਣ ਲਈ ਭੱਜ ਉੱਠੀ, ਪਰ ਸਿੰਘਾਂ ਨੇ ਬਹੁਤ ਸਾਰੇ ਮੈਦਾਨ ਵਿੱਚ ਹੀ ਮੁਕਾ ਦਿੱਤੇ। ਵਜ਼ੀਰ ਖਾਂ ਦੀ ਲੋਥ ਨੂੰ ਸਰਹੰਦ ਵੱਲ ਕੂਚ ਕਰਨ ਵੇਲੇ ਬਲਦਾਂ ਮਗਰ ਬੰਨ ਕੇ ਸਰਹੰਦ ਤੱਕ ਘੜੀਸਿਆ। ਵਜ਼ੀਰ ਖਾਂ ਦਾ ਪਰਿਵਾਰ ਜੰਗ ਤੋਂ ਪਹਿਲਾਂ ਹੀ ਦਿੱਲੀ ਭੱਜ ਗਿਆ ਸੀ। ਉਹਨਾਂ ਦਾ ਲੜਕਾ ਲੋਹਗੜ੍ਹ ਦੀ ਲੜਾਈ ਵਿੱਚ ਸਿੰਘਾਂ ਨੇ ਮਾਰ ਦਿੱਤਾ। 14 ਮਈ 1710 ਨੂੰ ਜੇਤੂ ਸਿੰਘ ਸਰਹੱਦ ਵਿੱਚ ਜਾ ਵੜੇ। ਸੁੱਚਾ ਨੰਦ ਸਿੰਘ ਨੂੰ ਘਰੋਂ ਜਾ ਦਬੋਚਿਆ, ਉਸਦੇ ਨੱਕ ਵਿੱਚ ਲੋਹੇ ਦਾ ਕੁੰਡਾ ਪਾ ਕੇ ਘਰ ਘਰ ਘੁਮਾਇਆ ਅਤੇ ਫਿਰ ਜੁੱਤੀਆਂ ਮਾਰ ਮਾਰ ਕੇ ਮਾਰ ਦਿੱਤਾ। ਉਸਦੇ ਪਰਿਵਾਰ ਨੂੰ ਦਰਖਤਾਂ ਨਾਲ ਟੰਗ ਦਿੱਤਾ।